ਸਤਿ ਸ਼੍ਰੀ ਅਕਾਲ ਸੰਗਤ ਜੀ, ਮੈਂ ਪ੍ਰਹਲਾਦ ਬਰਾੜ ਭੁੰਦੜ ਹਲਕਾ ਗਿੱਦੜਬਾਹਾ ਤੋਂ ਬਹੁਤ ਬਹੁਤ ਮੁਬਾਰਕਾਂ ਖੇਤੀ ਕਾਨੂੰਨ ਰੱਦ ਹੋਣ 'ਤੇ ਸਮੁੱਚੇ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਦੇ ਚੁੱਲ੍ਹੇ ਖੇਤੀ ਕਰਕੇ ਚੱਲਦੇ ਸੀ। ਉਹਨਾਂ ਸਾਰੀਆਂ ਕਿਰਤੀ ਅਤੇ ਪਵਿੱਤਰ ਰੂਹਾਂ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਨਾਲ ਦੀ ਨਾਲ ਹੀ ਕੰਗਣਾ ਰਣਾਉਤ ਵਰਗੀਆਂ ਬਾਂਦਰੀਆਂ ਜਿਨ੍ਹਾਂ ਨੇ ਇਸ ਅੰਦੋਲਨ ਨੂੰ ਭੰਡਣ ਵਾਸਤੇ ਦਿਨ ਰਾਤ ਇੱਕ ਕੀਤਾ ਸੀ। ਕਿਸਾਨਾਂ ਦੇ ਜਜ਼ਬਾਤਾਂ ਦਾ ਵੀ ਫਿਕਰ ਨਹੀਂ ਕੀਤਾ, ਕਿਸਾਨਾਂ ਦੇ ਨਿੱਕੇ ਨਿੱਕੇ ਬੱਚਿਆਂ ਦਾ ਅਤੇ ਜਿਹੜੇ ਸ਼ਹਾਦਤਾਂ ਪਾ ਗਏ ਉਹਨਾਂ ਵੀਰਾਂ ਦਾ ਵੀ ਫਿਕਰ ਨਹੀਂ ਕੀਤਾ ਸੀ। ਬਸ ਇੱਕੋ ਸੀ ਕਿ ਇਹ ਅੱਤਵਾਦੀ ਹੈ, ਇਹ ਪਲੈਨਡ ਹੈ, ਇਹ ਪੇਡ ਹੈ। ਇਹੋ ਜਿਹੀਆਂ ਗੱਲਾਂ ਕਰ ਕਰਕੇ ਕਿਸਾਨ ਅੰਦੋਲਨ ਨੂੰ ਭੰਡਣ ਦੀ ਕੋਈ ਕਸਰ ਨਹੀਂ ਛੱਡੀ। ਉਹਨਾਂ ਲੋਕਾਂ ਨੂੰ ਲਾਹਨਤਾਂ, ਅਤੇ ਨਾਲ ਦੀ ਨਾਲ ਜਿਹੜੇ ਵੀਰਾਂ ਨੇ, ਜਿਹੜੇ ਭਰਾਵਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ, 700 ਦੇ ਕਰੀਬ ਸ਼ਹਾਦਤਾਂ ਉੱਥੇ ਹੋ ਚੁੱਕੀਆਂ, ਇਸ ਅੰਦੋਲਨ ਨੂੰ ਸਿਰੇ ਚੜ੍ਹਾਇਆ, ਉਹਨਾਂ ਨੂੰ ਦਿਲੋਂ ਕੋਟ ਕੋਟ ਪ੍ਰਣਾਮ ਪ੍ਰਣਾਮ ਨਮਸਕਾਰ ਸ਼ਰਧਾਂਜਲੀ ਪੇਸ਼ ਕਰਦਾ ਹਾਂ। ਅਤੇ ਇਸ ਦੇ ਨਾਲ ਹੀ ਜਿਨ੍ਹਾਂ ਲੋਕਾਂ ਨੇ ਮਾਈਕੀ ਸਹਾਇਤਾ ਦੇ ਤੌਰ 'ਤੇ ਇਸ ਅੰਦੋਲਨ ਨੂੰ ਨੇਪਰੇ ਚੜ੍ਹਾਇਆ, ਵੱਧ ਤੋਂ ਵੱਧ ਸਹਿਯੋਗ ਦਿੱਤਾ, ਜਿਨ੍ਹਾਂ ਵਿੱਚੋਂ ਇੱਕ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਗਿੱਦੜਬਾਹਾ ਨਿਊ ਦੀਪ ਟਰਾਂਸਪੋਰਟ ਦੇ ਮਾਲਕ, ਉਹਨਾਂ ਨੇ ਕਿਸਾਨ ਰੱਥ ਦੇ ਨਾਂ 'ਤੇ ਦਿੱਲੀ ਤੋਂ ਗਿੱਦੜਬਾਹ ਬੱਸ ਸ਼ੁਰੂ ਕੀਤੀ ਸੀ। ਪਹਿਲਾਂ ਇੱਕ ਕੀਤੀ ਸੀ, ਬਾਅਦ 'ਚ ਸੰਗਤਾਂ ਦੀ ਡਿਮਾਂਡ 'ਤੇ ਦੋ ਕਰਤੀਆਂ ਉਹਨਾਂ ਨੇ। ਜਿਨ੍ਹਾਂ ਇਹੋ ਜਿਹੀਆਂ ਪਵਿੱਤਰ ਰੂਹਾਂ ਨੇ ਇਸ ਅੰਦੋਲਨ ਨੂੰ ਟਰਾਂਸਪੋਰਟ ਤੌਰ 'ਤੇ ਵੀ, ਆਪਣਾ ਪੈਸੇ ਧੇਲੇ ਦੇ ਤੌਰ 'ਤੇ ਵੀ ਪੂਰਾ ਸਮਰਥਨ ਦਿੱਤਾ, ਉਹਨਾਂ ਪਵਿੱਤਰ ਰੂਹਾਂ ਨੂੰ ਨਮਸਕਾਰ। ਅਤੇ ਨਾਲ ਦੀ ਨਾਲ ਹੀ ਮੈਂ ਮੰਗ ਕਰਦਾ ਕਿ ਡਿੰਪੀ ਢਿੱਲੋਂ ਦਾ ਪੰਜਾਬ ਸਰਕਾਰ ਵੱਲੋਂ ਸਨਮਾਨ ਕੀਤਾ ਜਾਣਾ ਚਾਹੀਦਾ। 50-60 ਲੱਖ ਰੁਪਈਏ ਇਸ ਬੰਦੇ ਨੇ ਡੀਜ਼ਲ ਸਾੜਤਾ ਇਸ ਕੰਮ ਵਾਸਤੇ, ਅਤੇ ਕਦੇ ਆਪਦੇ ਮੂੰਹ ਇਹ ਨਹੀਂ ਆਖਿਆ ਮੈਂ ਕੀਤਾ। ਆ ਕੱਲ੍ਹ ਪਰਸੋਂ ਹੀ ਇੱਥੇ ਕੋਈ ਪ੍ਰੋਗਰਾਮ ਸੀਗਾ, ਭਲਾਈਆਂ ਨੇ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਡਿੰਪੀ ਢਿੱਲੋਂ ਜੀ, ਤੁਸੀਂ ਕਿਸਾਨੀ ਅੰਦੋਲਨ ਵਾਸਤੇ ਕੀ ਕੀਤਾ? ਤਾਂ ਡਿੰਪੀ ਢਿੱਲੋਂ ਨੇ ਇਹ ਨਹੀਂ ਆਖਿਆ ਕਿ ਮੈਂ ਕੀਤਾ। ਉਹ ਕਹਿੰਦੇ ਜੀ ਸੰਗਤਾਂ ਨੂੰ ਪੁੱਛ ਲਓ, ਮੈਂ ਆਪਦੇ ਮੂੰਹੋਂ ਮੀਆਂ ਮਿੱਠੂ ਨਹੀਂ ਬਣਦਾ। ਅਤੇ ਫਿਰ ਸੰਗਤਾਂ ਨੇ ਸਾਰੀਆਂ ਨੇ ਨਾਰਾ ਲਾਇਆ, ਜਕਾਰਾ ਛੱਡਿਆ ਕਿ ਇਸ ਇਨਸਾਨ ਨੇ ਜਿੰਨਾ ਚਿਰ ਅੰਦੋਲਨ ਚੱਲੀ ਗਿਆ, ਬੇਸ਼ੱਕ ਸਰਕਾਰ ਨੇ ਕਰੋਨਾ ਦਾ ਡਰਾਵਾ ਦੇ ਕੇ ਬੱਸ ਬੰਦ ਕਰਾਤੀ ਸੀ, ਪਰ ਜਿੰਨਾ ਚਿਰ ਸਰਕਾਰ ਨੇ ਬੰਦ ਨਹੀਂ ਕਰਾਈ, ਨਿਰਵਿਘਨ ਰੋਜ਼ ਚੱਲਦੀ ਰਹੀ ਹੈ। 25-30 ਹਜ਼ਾਰ ਰੁਪਈਏ ਦਾ ਉਹਨਾਂ ਵੇਲਿਆਂ 'ਚ ਡੀਜ਼ਲ ਰੋਜ਼ ਬਲਦਾ ਸੀਗਾ, ਪਰ ਉਸ ਇਨਸਾਨ ਨੇ ਇੱਕ ਦਿਨ ਵੀ ਨਹੀਂ ਆਖਿਆ ਕਿ ਮੈਂ ਇਹਨੂੰ ਬੰਦ ਕਰਨਾ। ਸੰਗਤਾਂ ਦੀ ਸੇਵਾ ਵਾਸਤੇ ਇੰਨਾ ਉਸ ਇਨਸਾਨ ਨੇ ਯੋਗਦਾਨ ਪਾਇਆ, ਜੇ ਸੋਨੂ ਸੂਦ ਇੱਕ ਦੋ ਬੱਸਾਂ ਕਿਰਾਏ 'ਤੇ ਲੈ ਕੇ ਮਜ਼ਦੂਰਾਂ ਨੂੰ ਘਰਾਂ ਹੀ ਭੇਜ ਦੇਵੇ ਉਹਦਾ ਸਨਮਾਨ ਕੀਤਾ ਜਾਂਦਾ, ਪਰ ਜੇ ਡਿੰਪੀ ਢਿੱਲੋਂ 6-7 ਮਹੀਨੇ ਸਾਲ ਦੇ ਕਰੀਬ ਹੀ ਇੰਨੀ ਸੇਵਾ ਕਰੇ, ਤਾਂ ਉਸ ਬੰਦੇ ਦਾ ਕਿਸੇ ਸੜੀ ਜਬਾਨ ਵਾਲੇ ਲੀਡਰ ਨੇ ਜਾਂ ਕਿਸੇ ਕਾਂਗਰਸੀ ਨੇ, BJP ਵਾਲੇ ਨੇ, ਝਾੜੂ ਵਾਲੇ ਨੇ ਕਦੇ ਇਹ ਨਹੀਂ ਕਿਹਾ ਕਿ ਡਿੰਪੀ ਢਿੱਲੋਂ ਨੇ ਵਧੀਆ ਕੀਤਾ। ਇੱਥੋਂ ਪਤਾ ਲੱਗਦਾ ਕਿ ਸਾਡੇ ਲੋਕ ਰਾਜਨੀਤਿਕ ਈਰਖਾ 'ਚ ਸੜੇ ਹੋਏ ਆ। ਪੰਜਾਬ ਸਰਕਾਰ ਦਾ ਹੱਕ ਬਣਦਾ ਸਨਮਾਨ ਕਰੇ। ਪੰਜਾਬ ਸਰਕਾਰ ਦਾ ਹੱਕ ਬਣਦਾ ਸੀ ਰੋਡਵੇਜ਼ ਦੀਆਂ ਬੱਸਾਂ 4 ਚਲਾ ਦਿੰਦੇ, ਟਰਾਂਸਪੋਰਟ ਮੰਤਰੀ ਸਾਹਿਬ ਹੁਣ 2 ਮਹੀਨੇ ਹੋ ਗਏ ਬਣਿਆਂ ਨੂੰ, ਹੁਣ ਹੀ ਚਲਾ ਦਿੰਦੇ, ਕਿਹਾ ਲਓ ਭਾਈ ਰੋਡਵੇਜ਼, ਪੰਜਾਬ ਰੋਡਵੇਜ਼ ਦੀਆਂ 2-4 ਬੱਸਾਂ ਫ੍ਰੀ ਜਾਣਗੀਆਂ ਜਿੰਨੀ ਮਰਜ਼ੀ ਸੰਗਤ ਜਾਵੇ। ਪਰ ਨਹੀਂ, ਇੰਨਾ ਨਹੀਂ ਕਰ ਸਕਦੇ, ਇਹ ਸਿਰਫ ਗੱਲਾਂ ਦਾ ਕੜਾਹ ਕਰਨ ਵਾਲੇ ਆ। ਸੋ ਇੰਨੀਆਂ ਗੱਲਾਂ, ਇੰਨੀਆਂ ਬੇਨਤੀਆਂ ਕਰਦਾ ਹੋਇਆ ਇੱਕ ਵਾਰ ਫਿਰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।